Thank you.
Thank you.
Thank you.
ਇੱਕ ਇੱਕ ਐਸਾ ਸਮਾਂ ਹੁੰਦਾ ਪੱਥਰ ਦੇ ਉੱਤੇ ਉਹਨਾਂ ਵਿੱਚ ਸਿੰਘ ਜਾਂਦਾ ਔਰ ਅੱਖਾਂ ਵਿੱਚ ਛੋੜੇ ਦੇ ਆਸੂ ਆ ਹੀ ਜਾਂਦੇ ਨੇ ਪਾਤਸ਼ਾਹ ਪ੍ਰਮਾਣਿਕ ਦੇ ਆਪਦੇ ਸਮਤ ਕਰਨ ਸੀ। Thank you.
ਪਿਆਰਿਆਂ ਵਿਚਾਰਿਆਂ ਦੀ ਸਮਾਈ ਦਾ ਧਿਆਨ ਕਰਕੇ ਖਾਲਸਾ ਦੀ ਬੋਲ
ਕੁਰਬਾਨੀਆਂ ਦਿੱਤੀਆਂ, ਧਰਮ ਨਿਹਾਰਿਆ, ਸਵਾਸਾਂ ਕੰਮ ਨਿਭਾਏ, ਦਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਵਾਹਿਗੁਰੂ ਜੀ ਸਾਡੇ ਭਗਵਾਨਾਂ ਦੀ ਸਮਾਪਤੀ ਹੈ।
Thank you.
ਸਵਾਸਾਂ ਦੀ ਪੂੰਜੀ ਬਖਸ਼ੀ ਸੀ ਉਹ ਸਵਾਸਾਂ ਦੀ ਪੂੰਜੀ ਨੂੰ ਪੂਰੀ ਕਰਦੇ ਹੋਏ ਬੀਤੇ ਦਿਨੀ ਅਕਾਲ ਚਲਾਣਾ ਕਰ ਗਏ ਉਹਨਾਂ ਦੇ ਅੱਜ ਅੰਤਮ ਅਰਦਾਸ ਦੇ ਮੌਕੇ 'ਤੇ ਸਾਮਾ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਜਿੰਨੇ ਵੀ ਦੂਰ ਦੁਰੇਡੇ ਤੋਂ ਸੰਗਤ ਪਹੁੰਚੀ ਹੈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਇਕੱਠ ਜਿੰਨੇ ਵੀ ਦੋਸਤ ਮਿੱਤਰ ਰਿਸ਼ਤੇਦਾਰ ਸਮਾਜਿਕ ਧਾਰਮਿਕ ਰਾਜਨੀਤਿਕ ਸ਼ਖਸੀਅਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਰਿਸ਼ਤੇਦਾਰੀ ਬਰਾਦਰੀ ਦੇ ਵਿੱਚ ਨਹੀਂ ਪੂਰੇ ਸਮਾਜ ਦੇ ਵਿੱਚ ਕਿੰਨਾ ਅਹਿਮ ਸਥਾਨ ਸੀ। ਕਬੀਰ ਨੇ ਕਿਹਾ ਕਬੀਰਾ ਜਬ ਹਮ ਆਏ ਜਗਤ ਮੇਂ ਜਗ ਹਸਾ ਖੁਦ ਰੋਏ ਐਸੀ ਕਰਨੀ ਕਰ ਚਲੇ ਖੁਦ ਹਸੇ ਜਗ ਰੋਏ। ਉਹ ਮਹਾਨ ਸ਼ਖਸੀਅਤ ਦੇ ਕਾਰਨ ਪ੍ਰੋਗਰਾਮ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਕਰਨੀ ਪਈ ਜਿਸਦੇ ਕਾਰਨ ਅਸੀਂ ਸਮੁੱਚੀ ਸੰਗਤ ਤੋਂ ਜਿਵੇਂ ਉੱਠਦੇ ਹਾਂ ਬੇਨਤੀ ਕਰਨਾ ਚਾਹੁੰਦਾ ਮਾਨਯੋਗ ਸਰਦਾਰ ਜਵੇਲਾ ਸਿੰਘ ਜੀ ਦੇ ਕੋਲ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਾਰਿਆਂ ਨੂੰ ਇੱਕ ਵਧੇ ਹੱਥ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੱਖ ਵੱਖ ਪਲਾਕਾਂ ਦੇ ਪੂਰੀ ਸਾਡੇ ਬਹੁਤ ਸਤਿਕਾਰਯੋਗ ਸ਼ਖਸੀਅਤ ਨੰਬਰਦਾਰ ਸਰਦਾਰ ਗੁਆ ਸਿੰਘ ਜੋ ਪਿਛਲੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਲਈ ਔਰ ਇਸ ਭਾਈ ਅਮਈਆ ਸਾਹਿਬ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਅਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਪਾਂ ਇੱਥੇ ਇਕੱਠੇ ਹੋਏ ਮਰਨਾ ਸਭ ਨੇ ਮੌਤ ਇੱਕ ਕੜਵੀ ਅਤੇ ਅਚਲ ਸਚਾਈ ਜਿੰਨੀ ਵੀ ਬੜੇ ਬੜੇ ਔਲੀਆ ਪੈਗੰਬਰ ਜਿੰਨੇ ਵੀ ਅਸੀਂ ਤਿਹਾਰ ਜੋ ਵੀ ਪਰਮਾਤਮਾ ਨੇ ਉਮਰ ਬਖਸ਼ੀ ਉਸਦੇ ਪੰਜਾਬ ਦੀ ਇੱਕ ਵਿਲੱਖਣ ਸ਼ਖਸੀਅਤ ਸਨ ਅੱਜ ਇਹ ਪਰਿਵਾਰ ਜੋ ਬੁਲੰਦੀਆਂ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਨਹੀਂ ਬਲਕਿ ਪੰਜਾਬ ਦਾ ਨਾਮਦਾਰ ਪਰਿਵਾਰ ਹੈ। ਮੈਂ ਸਮਝਦਾ ਇੱਕ ਨੰਬਰਦਾਰ ਜਵਾਬ ਸੁਣਾਉਣਾ ਸੀ ਕਿ ਦੇਸ਼ ਸਦਕਾ ਹੀ ਅੱਜ ਪਰਿਵਾਰ ਬੁਲੰਦੀਆਂ ਤੇ ਪਹੁੰਚਿਆ। ਮੇਰੀ ਇਸ ਪਰਿਵਾਰ ਦੇ ਨਾਲ ਬਹੁਤ 30-40 ਸਾਲ ਤੋਂ ਬਹੁਤ ਮਿਹਨਤ ਕਰ ਅਕਸਰ ਮੈਂ ਨੰਬਰਦਾਰ ਸਾਹਿਬ ਜਾਂਦਾ ਇੱਕ ਦਿਨ ਇਹੋ ਜਾਂਦੀ ਸੀ ਕਿ ਉਹਨਾਂ ਨੂੰ ਮੈਂ ਕਿਤੇ ਭੈਣੀ ਕਲਾ ਵਿੱਚ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੇ ਨੇ ਪਰ ਪਰਮਾਤਮਾ ਨੇ ਉਹਨਾਂ 'ਤੇ ਬੜੀ ਬਖਸ਼ਿਸ਼ ਸੀ ਔਰ ਹਮੇਸ਼ਾ ਹੀ ਜਿਹੜਾ ਵੀ ਸੁਝਾਅ ਜਿਹੜੀ ਵੀ ਗੱਲ ਉਹ ਕਰਦੇ ਸੀ ਬਹੁਤ ਸਿਆਣੀ ਗੱਲ ਕਰਦੇ ਸੀ ਪਰ ਮਖੌਲੀਆ ਵੀ ਬਹੁਤ ਸੀ ਮਖੌਲੀਆ ਵੀ ਇੰਨੇ ਸੀ ਕਿ ਜੇ ਕੋਈ ਉਦਾਸ ਹੁੰਦਾ ਵੀ ਉਹਨਾਂ ਕੋਲ ਛੱਡਿਆ ਜਾਂਦਾ ਤਾਂ ਉਹ ਕਿਹੜੇ ਕਿਹੜੇ ਹੱਥ ਲੱਗ ਜਾਂਦਾ ਕਿ ਉਹਨਾਂ ਦੀ ਸ਼ਖਸੀਅਤ ਔਰ ਬਹੁਤ ਹੀ ਸੁਲਝੇ ਇਨਸਾਨ
मैं तो पहला क्या चाहता बारे जिनी उन्होंने तारीफ की जाए थोड़ी है, बहुत घट शख्सियत इस तरह इस दुनिया से आ गई। मैं समझता कि अब ये गला परिवार में घाटा नहीं पाया, सारे मित्र रिश्तेदार साथ साथियों नगर को इलाका निवासियों को और खास तौर पर शौकिया कागजात जिला एक परिवार कोई 50-60 साल तो मई है और बहुत बड़ा खाता ना पूरा होने वाला खाता पर किता कुछ भी जा सकता अकाल पुरख का भाणा और भाने में छिपा रहा है। सो जिथे समुची संगत ने अरदास चौधरी बेनती की है, मैं भी सत्कार के चरणों में अरदास चौधरी बेनती करता इतने सच्चा पातशाह उस विश्री गुरु को अपने चरणों के निवास में पिछे सारे परिवार दोस्तों मित्रों रिश्तेदार साथ साथियों ने यह भाणा मनने का मार्गदर्शन इन्ना ही कहता हुआ महान है। वाहगुरु जी का खालसा वाहगुरु जी का ਇਹਦੀ ਮਾਨਯੋਗ ਸਰਦਾਰ ਜਮੇਜਾ ਸਿੰਘ ਜੀ ਸਿੱਖੋ ਸਾਬਕਾ ਕੈਬਨਿਟ ਮੰਤਰੀ ਪੰਜਾਬ ਜਿਨ੍ਹਾਂ ਨੇ ਨੰਬਰਦਾਰ ਸਾਹਿਬ ਨੂੰ ਇੱਕ ਜਿੱਦਾ ਦੇ ਵਿੱਚ ਸਥਾਨ ਦੱਸਿਆ ਔਰ ਬੜੀ ਵੱਡੀ ਗੱਲ ਕੀਤੀ ਹੈ ਕਿ ਉਹ ਇਹਨਾਂ ਤੋਂ ਪ੍ਰੇਰਨਾ ਲੈਂਦੇ ਸੀ, ਇਹਨਾਂ ਤੋਂ ਸਲਾਹ ਲੈਂਦੇ ਸੀ ਕਿ ਜਿਹਦੇ ਨਾਲ ਜਦੋਂ ਅਸੀਂ ਫਰੀਦਕੋਟ ਰੋਡ 'ਤੇ ਜਾਂਦੇ ਹਾਂ ਤਾਂ ਜਦੋਂ ਨੂਰਪੁਰ ਸੇਠਾਂ ਦੇਸ਼ ਦਾ ਸੁੰਦਰ ਪਿੰਡ ਨਹਿਰ ਦਾ ਪੁੱਲ ਉਤਰੀਏ ਤਾਂ ਇੱਕ ਬਹੁਤ ਵਧੀਆ ਸਕੂਲ ਇਹਨਾਂ ਦੇ ਪਰਿਵਾਰ ਦੀ ਨੰਬਰਦਾਰ ਸਾਹਿਬ ਦੀ ਇੰਨੀ ਬੜਮੁੱਲੀ ਦੇਣ ਹੈ ਇਸ ਖੇਤਰ ਨੂੰ ਜਿਸ ਨੂੰ ਕਿ ਭੁਲਾਇਆ ਨਹੀਂ ਜਾ ਸਕਦਾ। ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਵੀਰ ਸਿੰਘ ਜੀ ਸੋਢੀ MLA ਗੁਰੂਵਰ ਸਾਹਿਬ ਉਹਨਾਂ ਵੱਲੋਂ ਵਿਸ਼ੇਸ਼ ਤੌਰ 'ਤੇ ਸ਼ੋਕ ਸੰਦੇਸ਼ ਪਹੁੰਚਿਆ ਜਿਹੜੇ ਕਿ ਬਜਟ ਸੈਸ਼ਨ ਦੇ ਵਿੱਚ ਹੋਣ ਕਾਰਨ ਨਹੀਂ ਪਹੁੰਚ ਸਕੇ। ਸਰਦਾਰ ਪਰਮਿੰਦਰ ਸਿੰਘ ਜੀ ਪਿੰਕੀ MLA ਫਿਰੋਜ਼ਪੁਰ ਸ਼ਹਿਰ ਜਿਹੜੇ ਕਿ ਕਿਸੇ ਕਾਰਨ ਕਰਕੇ ਨਹੀਂ ਪਹੁੰਚ ਸਕੇ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਸ਼ੋਕ ਸੰਦੇਸ਼ ਸਰਦਾਰ ਚਮਕੌਰ ਸਿੰਘ ਜੀ ਢੀਂਗ ਸਾਹਿਬ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਲੈ ਕੇ ਪਹੁੰਚੇ ਹੈ। ਸਰਦਾਰ ਕੁਲਵੀਰ ਸਿੰਘ ਜੀ ਜ਼ੀਰਾ MLA ਜ਼ੀਰਾ ਉਹਨਾਂ ਨੇ ਵੀ ਸ਼ੋਕ ਸੰਦੇਸ਼ ਭੇਜਿਆ। ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਮੈਂਬਰ ਪਾਰਲੀਮੈਂਟ ਸਰਦਾਰ ਨਿਸ਼ਾਨ ਸਿੰਘ ਜੀ ਟੋਹਾਣਾ ਸਾਬਕਾ MLA ਟੋਹਾਣਾ ਬਾਬਾ ਰਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ ਸੰਗਰਾਮਾਂ ਉਹਨਾਂ ਨੇ ਆਪਣਾ ਪੂਰਾ ਜੱਥਾ ਭਾਈ ਗੁਰਦੀਪ ਸਿੰਘ ਜੀ ਦੀ ਅਗਵਾਈ ਦੇ ਵਿੱਚ ਭੇਜਿਆ ਅੱਜ ਦੇ ਇਸ ਸ਼ੋਕ ਸਭਾ ਦੇ ਵਿੱਚ। ਭਾਈ ਮਨਜੀਤ ਸਿੰਘ ਜੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਅਮਰਿੰਦਰ ਸਿੰਘ ਰਾਜਾ ਸਿੰਘ MLA ਗਿੱਦੜਵਾ ਬੀਬੀ ਜਲਿੰਦਰ ਕੌਰ ਜੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਬੀਬੀ ਉਪਿੰਦਰਜੀਤ ਕੌਰ ਜੀ ਸਾਬਕਾ ਮੰਤਰੀ ਪੰਜਾਬ ਸਰਦਾਰ ਸ਼੍ਰੀ ਹੰਸਰਾਜ ਜੀ ਜੋਸਨ ਇਹਨਾਂ ਨੇ ਆਪਣੇ ਸ਼ੋਕ ਸੰਦੇਸ਼ ਅੱਜ ਦੀ ਇਸ ਸ਼ੋਕ ਸਭਾ ਦੇ ਵਿੱਚ ਭੇਜੇ ਹੈ। ਜਿੰਨੀਆਂ ਵੀ ਮਹਾਨ ਸ਼ਖਸੀਅਤਾਂ ਅੱਜ ਇਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਵਿੱਚ ਆਈ ਹੈ ਉਹਨਾਂ ਦੇ ਮਨ ਦੇ ਵਿੱਚ ਕੁਝ ਬਦਲਦੇ ਨੇ, ਕੁਝ ਵਿਚਾਰ ਨੇ ਕਿ ਆਪਣੇ ਨੰਬਰਦਾਰ ਸਾਹਿਬ ਨਾਲ ਬਿਤਾਏ ਹੋਏ ਨੇ ਉਹਨਾਂ ਦੇ ਸਮਾਜ ਦੇ ਵਿੱਚ ਪਾਏ ਹੋਏ ਯੋਗਦਾਨ ਨੂੰ ਸਮੁੱਚੀ ਸੰਗਤ ਦੇ ਸਾਹਮਣੇ ਰੱਖਿਆ ਜਾਵੇ। ਲੇਕਿਨ ਸਮੇਂ ਦੀ ਤਜਾਕਤ ਨੂੰ ਦੇਖਦੇ ਹੋਏ, ਮੌਸਮ ਨੂੰ ਦੇਖਦੇ ਹੋਏ ਪ੍ਰੋਗਰਾਮ ਦੇ ਵਿੱਚ ਤਬਦੀਲੀ ਕਰਨੀ ਪਈ। ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਰਮੇਸ਼ਵਰ ਸਿੰਘ ਜੀ ਜਿਹੜੇ ਕਿ ਉੱਥੇ ਸਿੱਖਿਆ ਮਾਹਰ ਨੇ ਕਿ ਉਹ ਚੰਦ ਸ਼ਬਦਾਂ ਦੇ ਵਿੱਚ 2-4 ਮਿੰਟ ਦੇ ਵਿੱਚ ਸਾਡੇ ਨੰਬਰਦਾਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਡਾਕਟਰ ਰਮੇਸ਼ਵਰ ਸਿੰਘ ਜੀ ਮਾਤਾ ਜੀ ਸੁਖਾਲ ਸਦਰ ਦੇ ਗਏ
और कुछ दिन बाद नंबरदार साहब का चले जाना दुखदाई केवल परिवार वास्ते ही नहीं इलाके वास्ते ही साथ हो गया। ये वो पीढ़ी है साढ़े को जरा सरमाया जिन्होंने देश की कंध को देखी है जिन्हों जिन्हों ने उस कंध को हटाया उन्होंने उजाड़ा से जन्म बिना मुंबई पाकिस्तान में 1929 होया उतों गुजर के हिंदुस्तान के आए नूरपुर सेठा के जेरा लिखा जदों गुजर के जोड़े लोग आए थे उन्होंने तकदीर को अमरता प्रीतम ने लिखे जो बहुत क्योंकि और कुछ भी नहीं सी इन्नी मेहनत की इन्नी मेहनत की कि अपनी जगह बहुत डूबिया कर दी अपने मतार सिखा भक्त भैया जिन्होंने कार्य माता सुहाई देवी जी ने नंबरदार साहब का जन्म होया तुलसीदास जी ने रामायण लिखे जननी जने भक्त जन कै दाता कसूर नहीं तो जननी मांझ रहे काहे ता नंबरदार साहब भगत जी के घर ही पैदा हुए थे आप ही भगत ही सन सूरमे भी सन बहादुर भी सन ते दादे ये सारे गुण उन्होंने भी सन तलवार में बहुत बुलंदियां दे पहुंचा देना ये उन्होंने लक्षण सोच लक्षण दिमाग करना पिंड में पाकता सब तो चंगा पिंड अदानन दे भगत भैया का आदमी नंबरदार साहब का बहुत बड़ा रोल क्योंकि एक साधारण गल नहीं है पढ़ लेना या सुन लेना कि नूरपुर सिंह का पाकता सब तो चंगा पिंड है एक बहुत बड़ी गल क्योंकि मैं याद है कि उस वेले जब इन्हें चंगा पिंड लाने बहुत नैशनल लैवल के समागम हुए थे इस पिंड के हुए अपनी अगवाई सरकार अपने छोटे प्रधान सरदार अजीत सिंह जी ने माध्यम कमेटी का चेयरमैन बनाया परिवार बीबी विमल कौर जी सरदार सम्मान सिंह जी सरदार जगिंदर सिंह जी सरदार महेंद्र सिंह जी सारे आपको अपने काम के बाद में राजनीतिक खेतर के उन्होंने जिसे इस वेले सरदार सम्मान सिंह जी नंबरदार ने पहला पिंड के सरपंच भी रहे हैं कि उन्होंने घरों बीबी बलविंदर कौर जी इस वेले भी जिला परिषद के मैंबर हर वेले ग्रंथा का अध्ययन करना यह बड़ी वही गल सी सरदार हरीप सिंह जी जेडे डी पी आर ओ ने उन्होंने ताया जी की सब तो ज्यादा छाप उस दिन भी दसदा सन कि जिस दिन मैं ज्वाइन करना सी सब तो पहली मैं सिख्या दी कि अपने परिवार का नाम क्या करना है अपने खानदान का नाम क्या करना है ये सचमुच ही उन्होंने देन है कि इस वेले अपने परिवार का नाम जरा रोशन किया केवल राजी हल्कों में भी धार्मिक हल्कों में भी समाजिक जोड़ा जोड़ा प्रशासन केवल नहीं पंजाब पदक देश का अमरीत सिंह का नाम है ये नंबरदार साहब की एक बहुत बड़ी देन विद्यक खेत्र के गुरसभा की हाजरी के गल कर रही है मैंने गल याद आई है दशमेश पिता जी इस वेले तलवंडी साहब सन कलमा बनाते होंगे सन वो कलमा उन्होंने देनिया सिखा सेवकों के कलमा पिंड जाना खेत जिथे जल करता खा लिया गुरु साहबा ने तलवंडी साहब थान थान से सहज लिखवाई हुई थी गुरु साहबा ने सिखा कहा कि कदे ना कदे ये लोग कलमा चुके लिया
ਤੇ ਪੁੱਛਣ ਕੇ ਵੀ ਇਹਦੇ ਨਾਲ ਕੀ ਕਰੀਦਾ। ਗੁਰੂ ਸਾਹਿਬਾਂ ਨੇ ਆਪਣੇ ਕੋਲ ਵੀ ਸੇਧ ਰੱਖੀ ਹੋਈ ਸੀ ਵੀ ਜੇ ਮੇਰੇ ਕੋਲ ਆ ਗਿਆ ਮੈਂ ਲੈ ਕੇ ਦੱਸ ਦਿਆਂਗਾ ਵੀ ਇਹਦੇ ਨਾਲ ਅੱਖਰ ਬਣਦੇ ਨੇ, ਜੇ ਤੁਹਾਡੇ ਕੋਲ ਆ ਕੇ ਤੁਸੀਂ ਦੱਸ ਦਿਆਂਗੇ ਇਹਦੇ ਨਾਲ ਅੱਖਰ ਬਣਦੇ। ਤਾਂ ਗੁਰੂ ਸਾਹਿਬਾਂ ਨੇ ਅਸੀਂ ਪੌਦਿਆਂ ਦੀਆਂ ਬੂਟਿਆਂ ਦੀਆਂ ਕਲਮਾਂ ਸੁਣਦੇ ਹਾਂ ਅਤੇ ਗੁਰੂ ਸਾਹਿਬਾਂ ਨੇ ਪੜ੍ਹਾਈ ਦੀਆਂ ਕਲਮਾਂ ਲਾਈਆਂ ਅਤੇ ਪਰਿਵਾਰ ਉਸੇ ਰਾਹਾਂ 'ਤੇ ਚੱਲਦਾ ਹੋਇਆ, ਇਹਨਾਂ ਨੇ ਵੀ ਪੜ੍ਹਾਈ ਦੀਆਂ ਕਲਮਾਂ ਲਾਈਆਂ। ਵੱਖ ਵੱਖ ਵਿਦਿਆ ਦਾਰੇ ਲਾਈ, ਗ੍ਰਾਮਰ ਸਕੂਲ ਲਾਈ, ਉਹ ਜਿਹੜੀ ਗੁਰੂ ਸਾਹਿਬ ਦੀ ਦਿੱਤੀ ਹੋਈ ਰੋਸ਼ਨੀ ਹੈ ਉਹਨੂੰ ਫੜਾ ਲੈ ਕੇ ਸਭ ਮੰਡੀ ਦੇਣਾ। ਤਾਂ ਬਹੁਤ ਵੱਡਾ ਕਰਤੱਵ ਪੈਂਦਾ ਹੈ ਕਿਸੇ ਚੰਗੇ ਦੇ ਇਨਸਾਨ 'ਤੇ ਚਲੇ ਜਾਣ ਨਾਲ, ਕਿਉਂਕਿ ਇਸ ਪੀੜ੍ਹੀ ਕੋਲ ਉਹ ਸਾਡੇ ਕੋਲ ਪਤਾਈ ਪਾਪੀ ਨੇ ਅਤੇ ਸਾਡਾ ਸਰਮਾਇਆ ਵੀ ਸਨ, ਕਿਉਂਕਿ ਉਹਦੇ ਕਾਰਨ ਹੀ ਇਹਨਾਂ ਨੇ ਵੰਡ ਦਿੱਤੀ। ਉਹਨਾਂ ਨੂੰ ਪਤਾ ਮੁਸੀਬਤਾਂ ਕੀ ਹੁੰਦੀਆਂ ਨੇ, ਪਿਆਰ ਕੀ ਹੁੰਦਾ ਹੈ, ਸਾਂਝ ਕੀ ਹੁੰਦੀ ਹੈ। ਤਾਂ ਉਹਦੇ ਰਾਹ 'ਚ ਫਿਰ ਚੱਲੇ, ਅੱਜ ਕਿਹਨਾਂ ਨੇ ਪਿਆਰ ਕੀਤਾ, ਅੱਜ ਇਹਨਾਂ ਨੂੰ ਸਤਿਕਾਰ ਦਿੱਤਾ, ਅੱਜ ਤੱਕ ਉਹਨਾਂ ਨੇ ਜੋ ਫੈਸਲਾ ਕੀਤਾ ਉਹਨੂੰ ਕਦੇ ਕਿਸੇ ਨੂੰ ਮਿਟਾਇਆ ਨਹੀਂ। ਕਿੰਨੀ ਵਧੀਆ ਜਜਮੈਂਟ ਹੈ ਕਿ ਸਾਨੂੰ ਪਰਿਵਾਰ ਦੇਣੀ ਚਾਹੀ ਹੈ, ਜਾਣ ਨਾਲ ਬਹੁਤ ਵੱਡਾ ਕਰਤੱਵ ਹੈ। ਉਹਦਾ ਨਹੀਂ ਹੋ ਸਕਦਾ ਕਿ ਫਰਕ ਦੱਸਿਓ ਨਾਹੀਂ ਜ਼ਿਆਦਾ ਤਾਕੂ ਕਿਤੇ ਸਤ ਨਮਸਕਾਰ ਤਾਕੂ। ਸਾਡਾ ਫਰਜ਼ ਬਣਦਾ ਕਿ ਅਸੀਂ ਸਿੰਘੂ ਸਾਹਿਬ ਜੀ ਦਾ ਜ਼ਿਕਰ ਕਰਕੇ ਆਏ ਨੇ ਕਿ ਜਿਹੜੇ ਉਹਨਾਂ ਦੇ ਪਾਏ ਪੂਰਨੇ ਨੇ ਅਸੀਂ ਉਹਨਾਂ ਦੇ ਕਰੀਏ, ਉਹਨਾਂ ਦੇ ਗੁਣਾਂ ਨੂੰ ਅਪਣਾਈਏ, ਤਾਂ ਹੀ ਸਭ ਤੋਂ ਵਧੀਆ ਅਤੇ ਠੀਕ ਸ਼ਰਧਾਂਜਲੀ ਹੋਏਗੀ। ਇਹਨਾਂ ਸ਼ਬਦਾਂ ਨਾਲ ਮੈਂ ਪਵਿੱਤਰ ਆਤਮਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਪਰਮਾਤਮਾ ਦੀ ਅਰਦਾਸ ਕਰਦਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਵਿਸ਼ਵਾਸ ਕਰਕੇ ਸਾਰੇ ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਪ੍ਰਭੂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪ੍ਰਿਆ ਡਾਕਟਰ ਰਮੇਸ਼ਵਰ ਸਿੰਘ ਜੀ, ਜਿਨ੍ਹਾਂ ਨੇ ਪਰਿਵਾਰ ਦੇ ਸੰਬੰਧ ਦੇ ਵਿੱਚ ਨੰਬਰਦਾਰ ਸਾਹਿਬ ਦੇ ਸੰਬੰਧ ਦੇ ਵਿੱਚ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਕੀਤੀਆਂ, ਅੱਜ ਸਮੇਂ ਦੀ ਜ਼ਰੂਰਤ ਹੈ ਆਪਣੇ ਸੱਭਿਆਚਾਰ ਨੂੰ ਔਰ ਸਿੱਖਿਆ ਦੇ ਖੇਤਰ ਨੂੰ ਬਚਾਉਣਾ। ਨੰਬਰਦਾਰ ਸਾਹਿਬ ਔਰ ਇਹਨਾਂ ਦੇ ਪਰਿਵਾਰ ਨੇ ਜਿੱਥੇ ਸੱਭਿਆਚਾਰ ਦੇ ਖੇਤਰ ਦੇ ਲਈ ਸਾਡਾ ਅਮੀਰ ਵਿਰਸਾ ਬਚਾਉਣ ਦੇ ਲਈ ਬਹੁਤ ਵਿਲੱਖਣ ਯਤਨ ਕੀਤੇ ਹੈ, ਉੱਥੇ ਆਪਣੇ ਜਿੱਥੇ ਸਕੂਲ ਪਿੰਡ ਦੇ ਸਰਕਾਰੀ ਸਕੂਲ ਅਤੇ ਆਪਣੇ ਨਿੱਜੀ ਸਕੂਲ ਦੇ ਰਾਹੀਂ ਗੁਣਾਤਮਕ ਸਿੱਖਿਆ ਦੇਣ ਦੇ ਲਈ ਜੋ ਯਤਨ ਕਰ ਰਹੇ ਨੇ ਉਹ ਸ਼ਲਾਘਾਯੋਗ ਨੇ। ਮੈਨੂੰ ਉਮੀਦ ਹੀ ਨਹੀਂ, ਯਕੀਨ ਹੈ ਕਿ ਇਹਨਾਂ ਦੇ ਪਿੱਛੋਂ ਇਹਨਾਂ ਦਾ ਪੂਰਾ ਪਰਿਵਾਰ ਜਿੱਥੇ ਇਨਸਾਨੀਅਤ ਦਾ ਪਾਠ ਪੜ੍ਹਾਏਗਾ ਉੱਥੇ ਸਾਡੇ ਮਨੁੱਖੀ ਕਦਰਾਂ ਕੀਮਤਾਂ ਦੇ ਲਈ ਜੋ ਇਹਨਾਂ ਦੇ ਪਰਿਵਾਰ ਦਾ ਵਿਸ਼ੇਸ਼ ਸਥਾਨ ਹੈ ਉਹਦੇ 'ਤੇ ਪ੍ਰਚਾਰ ਕਰਕੇ, ਕਿਉਂਕਿ ਸਾਨੂੰ ਜਦੋਂ ਵੀ ਕੋਈ ਰਾਜਨੀਤਿਕ ਆਰਥਿਕ ਜਾਂ ਸਮਾਜਿਕ ਸ਼ਕਤੀ ਮਿਲਦੀ ਹੈ ਤਾਂ ਅਸੀਂ ਉਸ ਦਾ ਫਾਇਦਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਇਸ ਪਰਿਵਾਰ ਦੇ ਨਾਲ ਮੇਰੇ ਪਿਛਲੇ 20 ਸਾਲਾਂ ਤੋਂ ਸੰਬੰਧ ਨੇ, ਲੇਕਿਨ ਇਹਨਾਂ ਨੇ ਉਹੀ ਇਨਸਾਨੀਅਤ ਦਾ ਪੱਲਾ ਫੜ ਕੇ ਆਪਣੀ ਮਿਹਨਤ ਦੇ ਨਾਲ ਤਰੱਕੀ ਕਰਨ ਨੂੰ ਅਹਿਮ ਮੰਨਿਆ ਔਰ ਸਾਡੇ ਦਰਮਿਆਨ ਸਰਦਾਰ ਚਮਕੌਰ ਸਿੰਘ ਜੀ ਢੀਂਡ ਸਾਹਿਬ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਵਿਸ਼ੇਸ਼ ਤੌਰ 'ਤੇ ਪਹੁੰਚੇ ਹੈ, ਸਰਦਾਰ ਰਣਜੀਤ ਸਿੰਘ ਜੀ ਸਾਹਿਬ ਕਮਿਸ਼ਨਰ ਫਿਰੋਜ਼ਪੁਰ, ਸ੍ਰੀ ਜੇਤਰਾਜ ਜੀ ਐਸ ਪੀ ਪੰਜਾਬ ਪੁਲਿਸ ਫਿਰੋਜ਼ਪੁਰ ਫਾਜ਼ਿਲਕਾ ਫਰੀਦਕੋਟ ਦੇ ਪ੍ਰੈਸ ਦੇ ਨੁਮਾਇੰਦੇ ਵਿਸ਼ੇਸ਼ ਤੌਰ 'ਤੇ ਪਹੁੰਚੇ ਹੈ, ਧਾਰਮਿਕ ਸ਼ਖਸੀਅਤਾਂ ਜਿਨ੍ਹਾਂ ਦਾ ਨੰਬਰਦਾਰ ਸਾਹਿਬ ਦੇ ਨਾਲ ਬਹੁਤ ਸੰਬੰਧ ਸੀ, ਉਹਨਾਂ ਦੇ ਵਿੱਚ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਨੇ ਆਪਣਾ ਪੂਰਾ ਜੱਥਾ ਅੱਜ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਭੇਜਿਆ ਹੈ, ਬਾਬਾ ਬਲਕਾਰ ਸਿੰਘ ਜੀ ਭਾਡੋਗੇ, ਬਾਬਾ ਬੋਧ ਸਿੰਘ ਜੀ ਗੁੱਸਾ ਵਾਲੇ, ਕੈਪਟਨ ਕਿਸ਼ਨ ਸਿੰਘ ਜੀ ਮਥੁਰਾ ਤੋਂ, ਐਡਵੋਕੇਟ ਡੀ ਪੀ ਚੌਧਰੀ ਸੁਪਰੀਮ ਕੋਰਟ ਤੋਂ ਦਿੱਲੀ ਤੋਂ ਵਿਸ਼ੇਸ਼ ਤੌਰ 'ਤੇ ਪਹੁੰਚੇ ਹੈ, ਸਰਦਾਰ ਗੁਰਸੇਵਕ ਸਿੰਘ ਜੀ ਤਹਿਸੀਲਦਾਰ ਸਾਹਿਬ, ਸਰਦਾਰ ਗੁਰਦਿਆਲ ਸਿੰਘ ਜੀ ਤਹਿਸੀਲਦਾਰ, ਬਲਦੇਵ ਸਿੰਘ ਜੀ ਭੁੱਲਰ ਮੈਂਬਰ ਖਪਤਕਾਰ ਕੌਮ ਫਿਰੋਜ਼ਪੁਰ, ਸਰਦਾਰ ਪਿਆਰ ਸਿੰਘ ਜੀ ਖਾਲਸਾ ਬੀ ਡੀ ਪੀ ਓ ਮਟੌਰ, ਜੀ ਐਸ ਧਾਲੀਵਾਲ ਜੀ ਸਾਬਕਾ ਚੀਫ ਇੰਜੀਨੀਅਰ ਬਿਜਲੀ ਬੋਰਡ, ਮਾਸਟਰ ਗੁਰਨਾਮ ਸਿੰਘ ਜੀ ਨਿੱਜੀ ਸਕੱਤਰ, ਕੈਬਨਿਟ ਮੰਤਰੀ ਸੇਖੋ ਸਾਹਿਬ, ਸਰਦਾਰ ਪ੍ਰੀਤਮ ਸਿੰਘ ਜੀ ਮੰਤਰੀਆਂ ਮੈਂਬਰ ਐਸ ਜੀ ਪੀ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸਰਦਾਰ ਦਰਸ਼ਨ ਸਿੰਘ ਜੀ ਸ਼ੇਰਖਾਨ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਮਨੋਹਰ ਲਾਲ ਜੀ ਢੀਂਗਰਾ ਨਿੱਜੀ ਸਕੱਤਰ, ਕੈਪਟਨ ਮੰਤਰੀ ਸੇਖੋ ਸਾਹਿਬ, ਸਰਦਾਰ ਸੁਰਿੰਦਰ ਸਿੰਘ ਜੀ ਕੇਸਰ ਸੁਲਤਾਨ ਪ੍ਰਾਈਵੇਟ ਐਸੋਸੀਏਸ਼ਨ ਸਕੂਲ, ਸਰਦਾਰ ਸੁਖਵੰਤ ਸਿੰਘ ਜੀ ਖੇ ਗੁਜਰ ਮੈਂਬਰ ਸਾਬਕਾ ਮੈਂਬਰ ਐਸ ਜੀ ਪੀ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸਰਦਾਰ ਗੁਰਨੈਣ ਸਿੰਘ ਜੀ ਬਰਾੜ ਮੈਂਬਰ ਸਾਬਕਾ ਐਮ ਐਲ ਏ
श्रीमती किरणप्रीत कौर जी सैया वाला, श्री हरीश सेठिया जी जलालाबाद तो, सरदार बलविंदर सिंह जी खालसा पार्टी के, श्री तरपा जी पांसद प्रधान लाइफ ग्रुप, सरदार सुखदेव सिंह जी कुलर, सरदार सतदेव सिंह जी मल्ला सारा, सरदार पीपर सिंह जी बाग, इतने विशेष तौर से पहुंची है कि सीधा श्रद्धा से पेश करना चाहते हैं, लेकिन समय की इजाजत से देखते हुए मैं लाइक सरदार करतार सिंह जी निकला मुला साढ़े इलाके की तमाम समाजिक शख्सियत जिन्हों का नंबर तक साहब के नाम जिसे एक रिश्ता था या परिवारिक है उसे निजी जमान में एक दो मिनट के लिए अपने विचार रखेंगे। इस तो बाद अमरीक सिंह जी डीटीआर होता के समूह संगत का धारण करेंगे। सरदार करतार सिंह जी दूसरा होगा समाज अपने पिता दुखी गुरु लैके इसने अपने लैक परिवार महापुरुष सतनाबा वचन सिंह जी अभी करवा रहे उन्होंने एक सच रिपोर्ट दी और साढ़े वडेरिया ने उस गल से पहला दिता। मैं आज कंप्लीट समझे तक एक गल करनी चाहवा जी मैं नंबरदार साहब को याद करी एक गल होर करने वाली है। नंबरदार जी आपको लगे कि बिल्कुल बिल्कुल जो आया पर कह लगे रोटी रोटी का मसला जलालाबाद पटवारी यूनियन फिरोजपुर पंजाब गवर्नमेंट फिरोजपुर
ਮਿਊਨਸੀਪਲ ਕਮੇਟੀ ਫਿਰੋਜ਼ਪੁਰ, ਸੈਕਟਰੀ ਮਾਰਕੀਟ ਕਮੇਟੀ ਫਿਰੋਜ਼ਪੁਰ, ਪੰਜਾਬ ਪੁਲਿਸ ਰਿਟਾਇਰਡ ਇੰਪਲਾਈ ਮਾਰਕੀਟ ਕਮੇਟੀ ਫਿਰੋਜ਼ਪੁਰ ਸੋਨੀ, ਡਾਕਟਰ ਮਾਨ ਸਿੰਘ, ਪੈਰਾ ਮੈਡੀਕਲ ਐਸੋਸੀਏਸ਼ਨ, ਕੋਆਪਰੇਟਿਵ ਯੂਨੀਅਨ ਪ੍ਰਧਾਨ ਗੁਰਦੇਵ ਸਿੰਘ, ਮਕੈਨੀਕਲ ਜਲ ਵਿਕਾਸ ਸਰਕਾਰੀ ਯੂਨੀਅਨ, ਉਹਨਾਂ ਦੇ ਦਰਸ਼ਨ ਸਿੰਘ ਜੀ ਚੇਅਰਮੈਨ, ਲੈਂਡ ਮਾਰਕੀਟ ਬੈਂਕ ਤੋਂ ਨਿਸ਼ੰਤਰ ਸਿੰਘ ਜੀ ਚੇਅਰਮੈਨ ਸਾਹਿਬ, ਇਸ ਤੋਂ ਇਲਾਵਾ ਇਲਾਕੇ ਦੀਆਂ ਪੰਚਾਇਤਾਂ ਮੈਂਬਰ ਪੰਚਾਇਤ ਦੇ ਵੱਖ ਵੱਖ ਪੰਚਾਇਤਾਂ ਦੇ ਸਾਡੇ ਦਰਮਿਆਨ ਸੰਦੇਸ਼ ਪਹੁੰਚੇ ਹੈ। ਸਮੁੱਚੀ ਸੰਗਤ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹੋਏ ਮੈਂ ਬੇਨਤੀ ਕਰਾਂਗਾ ਸਰਦਾਰ ਹਰੀਪ ਸਿੰਘ ਜੀ, ਜ਼ਿਲ੍ਹਾ ਲੋਕ ਨੰਬਰ 74 ਫਿਰੋਜ਼ਪੁਰ, ਸਾਡੇ ਹਰਿਮੰਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਵੱਖ ਵੱਖ ਧਾਰਮਿਕ ਅਤੇ ਸਿੱਖਿਆ ਸੰਸਥਾਵਾਂ ਦੇ ਲਈ ਉਹ ਇਹਨਾਂ ਦੇ ਦਾਨ ਕਰਦਾ ਸਰਦਾਰ ਹਰੀਪ ਸਿੰਘ। ਗੁਰੂ ਮਹਾਰਾਜ ਜੀ ਦੇ ਸੁਖੀ ਸਿੰਘ ਕਾਜੀ ਮੋਦੀ ਦਾਸ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਦੂਰ ਦੁਰਾਡੇ ਤੋਂ ਇਸ ਪਰਿਵਾਰ ਦੇ ਰਿਸ਼ਤੇਦਾਰ ਸੱਜਣ ਮਿੱਤਰ ਸੁਨੇਹੀ ਸਾਡੇ ਸਤਿਕਾਰਯੋਗ ਸਰਦਾਰ ਦਾਸ ਜੀ ਨੰਬਰਦਾਰ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਪਹੁੰਚੇ ਹੋ। ਅਸੀਂ ਸਮੁੱਚੇ ਪਰਿਵਾਰ ਆਪ ਜੀ ਦੇ ਰਹੇ ਹਾਂ। ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ, ਸਾਡੇ ਦੁੱਖ ਨੂੰ ਘਟਾਇਆ। ਅੱਗੇ ਤੋਂ ਵੀ ਅਪੀਲ ਕਰਦੇ ਹਾਂ ਕਿ ਸਾਰੀ ਸੰਗਤ, ਕਿਉਂਕਿ ਗੁਰੂ ਦਾ ਰੂਹ ਹੁੰਦੀ ਹੈ ਇਸ ਪਰਿਵਾਰ ਅਤੇ ਗੁਰੂ ਦੇ ਨਾਲ ਨਾਲ ਸੰਗਤ ਵੀ ਫੇਰ ਪ੍ਰਧਾਨ ਰੱਖੇਗੀ। ਨੰਬਰਦਾਰ ਸਾਹਿਬ ਦੇ ਜਾਣ ਤੋਂ ਬਾਅਦ ਪਰਿਵਾਰ ਨਾਲ ਤੁਹਾਡਾ ਇਸੇ ਤਰ੍ਹਾਂ ਮੇਲ ਮਿਲਾਪ ਰਹੇਗਾ। ਸਾਡੇ ਵੱਲੋਂ ਵੀ ਪਰਿਵਾਰ ਵੱਲੋਂ ਪੂਰੀ ਕੋਸ਼ਿਸ਼ ਹੋਵੇਗੀ ਕਿ ਉਹਨਾਂ ਦੇ ਕਦਮ ਜਿਨ੍ਹਾਂ 'ਤੇ ਚੱਲ ਕੇ ਉਹਨਾਂ ਦੀ ਇਸ ਵਿਰਾਸਤ ਨੂੰ ਅੱਗੇ ਵਧਾਈਏ। ਆਪ ਸਭ ਦਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਦਾ ਲੰਗਰ ਤਿਆਰ ਹੈ, ਸਾਰੀ ਸੰਗਤ ਗੁਰੂ ਜੀ ਦਾ ਲੰਗਰ ਛੱਕ ਕੇ ਜਾਣਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਦਾ ਲੰਗਰ ਤਿਆਰ ਹੈ, ਛੱਕ ਕੇ ਜਾਣਾ। ਸਰਦਾਰ ਸਰਦਾਰ ਗੁਰਦੇਵ ਸਿੰਘ ਜੀ ਕੰਬੋਜ, ਚੇਅਰਮੈਨ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ, ਗੁਰਜਿੰਦਰ ਕੌਰ ਸਿੰਘ ਜੀ ਸਾਬਕਾ ਚੇਅਰਮੈਨ ਕੋਲ ਸਾਰੇ ਜਿੰਨੀ, ਬਾਬਾ ਗੁਰਮਤ ਸਿੰਘ ਜੀ ਗੁਰਦੁਆਰਾ ਕਮਿਸ਼ਨ ਸਾਹਿਬ ਤੋਂ, ਸਰਦਾਰ ਜਗਵਿੰਦਰ ਸਿੰਘ ਜੀ MLA, ਸਾਬਕਾ MLA ਫਿਰੋਜ਼ਪੁਰ ਦੇ ਆਪਣੀ, ਬਾਬਾ ਰਮੇਸ਼ ਦਾਸ ਨਵਾਲੇਗੇ ਤੋਂ, ਇਹ ਵਿਸ਼ੇਸ਼ ਤੌਰ 'ਤੇ ਮੌਜੂਦ ਹੈ। ਸਾਰਿਆਂ ਦਾ ਸਾਮਾ ਪਰਿਵਾਰ ਵੱਲੋਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਸ਼ੁਕਰ। ਸਰਦਾਰ ਜਗਵਿੰਦਰ ਸਿੰਘ ਜੀ ਜਿਹਨੂੰ ਸਾਬਕਾ MLA ਫਿਰੋਜ਼ਪੁਰ ਦੇ ਆਪਣੀ, ਉਹਨਾਂ ਦੇ ਬੇਟੇ ਵਿਸ਼ੇਸ਼ ਤੌਰ 'ਤੇ ਪਹੁੰਚੇ ਆ, ਉਹਨਾਂ ਦਾ ਵੀ ਸਾਬਕਾ